الرحمن الرحیم معززین سامعین حضرات السلام علیکم ورحمۃ اللہ وبرکاتہ اج دی عظیم محفل سونی محفل اصال ثواب دی محفل بھی ہے سرکار دے میلاد دی محفل بھی ہے جناب بھائی عبدالفتار صاحب ہونا بھائی شہباز صاحب ہونا اپنی والدہ ماجدہ دے اصال ثواب دی محفل سجائی خالق کائنات دی ذکر پاک دے صدقہ انہاں دی والدہ کو جنتی چالا مقام عطا فرماوے اللہ تعالی سارے تمام موتا دی بخشش فرماوے تاری ساری حاضری اپنی بارگاہ قبول فرماوے میں کوئی ایڈا وڈا نعت خان نہیں بھائیاں دی محبت اللہ نو سلامت رکھے نو یاد کیتا ہے بندہ ناچیز حاضر تھے میرے حاضری تو بعد ثنا خان مصطفیٰ بلبل مدینہ جناب بھائی محمد تنویر حاکم صاحب تشریف گنین انہوں دی نعت ہو سی اور ثنا خان مصطفیٰ جناب بھائی خان غزنفر علی خان صاحب وہ بھی تشریف فرما ہیں انہوں دی نعت ہو سی والآخر تے مجاہد ملت سرمائل سنت شہنشاہ خطابت مفتی پاکستان جناب حضرت علامہ مولانا قاری محمد اشفاق احمد صاحب سیدی مہروی گولڑوی انہوں دا نورانی وجدانی خطاب ہو سی انہوں دے آئیں تک سنیں سا کو برداشت کرے سو والی انشاءاللہ انہوں کو سن سو ایمان تازے ہو سن محبت نال سارے رل کے درود پاک پڑھو چا بابا زے بولن ماشاءاللہ جنہ جنہ کو زبان ملی ہوئی ہے مل کے پڑھو چا صلات و سلام علیک یا رسول اللہ و سلام علیک یا حبیب اللہ ابتدا کی تھی کرو کہیں انتہا دے واسطے ابتدا کی تھی کرو کہیں انتہا دے واسطے ہاتھ اٹھاؤ تا خیر دی کامل دعا دے واسطے او کو تا سجدے نہ کرو سجدے بھی نہیں سجدے جے کوں سجدے کرو سجدن خدا دے واسطے سجدن خدا دے واسطے بلند جگتے جلی دنا ہے بلند جگتے جلی دنا ہے تے بعد رب دے نبی دنا ہے فرید جگتے سخی وڈے ہن سرے فرشتیچ علی دنا ہے سرے فرشتیچ علی دنا ہے ہر صبح مکافات کی شاموں کے لیے ہے ہر صبح مکافات کی شاموں کے لیے ہے دنیا دل نادار کے کاموں کے لیے ہے گستاخ محمد کا ٹھکانہ ہے جہنم جنت تو محمد کے غلاموں کے لیے ہے جنت تو محمد کے غلاموں کے لیے ہے اور ہکروبئی امن شاندی اب اللہ ای ذکر صدقہ بھائی ستار صاحب دی والدہ کو جنت عطا فرماوے کہ خوشیاں دا آوازا پیوے دوہیں عزت والے خوشیاں دا آوازا پیوے ساری عمر نوازا پیوے ماں دے قدمے جنت ہے پر جنت دا دروازہ پیوے جنتی جنت سج کے ویسی سر کو تاجج کج کے ویسی ماں دی شان سنن والا حاضر جنت بھج کے ویسی محبت نال حضور دی ذات تے سارے رل کے والے درود پاک پڑھو چا کائنات دے سردار نبی دی شان دے اندر چند شعر سناون لگا ہائے آہائے زہرا دا بابا دھرتی تے جہاں آیا ہے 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 زہرا دا بابا دھرتی تے جہاں یہ جڑے سامنے دروازے کھڑے ہو مہربانی کر کے یا تا انہیں والا ہو یا پاسے کے نوں کنوں بائے تھی وہ تو آکو چلو انتے آون دی توفیق نہیں تھی دی اللہ تک سلامت چنگا بندہ نہیں لگ دا دروازے تے کھڑا ہوئے شالہ وزدیر آؤ آؤ توجہ کائنات دا سردار نبی کائنات تے آئے شے سنن لگا زہرا دا بابا دھرتی تے جا آیا ہے زہرا دا بابا دھرتی تے جا آیا ہے زہرا دا بابا دھرتی تے جا آیا ہے قسم خدا دی مومن رل کے قسم خدا دی مومن رل کے سیدہ جشن
मनाया है जारा दा बाबा धरती ते जा आया है जारा दा बाबा धरती ते जा आया है जारा दा बाबा अर्ज करिया कैनात ते ओलज पाला है जेदी हर अदा दी अल्लाह कसम चाहिए तेरा मेरा नबी टुरे अल्लाह कसमा चावे जुल्फे वलेल सजावे अल्लाह कसमा चावे आजाग दा कजला पावे अल्लाह कसमा चावे मक्के दा शहर होवे तेरा मेरा नबी टुरे अल्लाह कसमा चावे वल मैं क्यों आखा वलेल जुल्फा अख मजाग दे डोरे हिल वलेल जुल्फा अख मजाग दे डोरे वलेल जुल्फा अख मजाग दे डोरे आप खुदा ने यार अपने को आप खुदा ने यार अपने को सोना खूब सजाया है दादा दा बाबा धरती ते जा आया है जारा दा बाबा धरती ते जा आया है जारा दा बाबा बारा रबी उल्लवाल दी रात सुवार दी रात बीबी आमना दी झोली पाक अब्दुल्ला दवेड़ा मक्के दा सोना शहर कैनात कैनात दवारे साए बारा दी रात हा महीना खुशियां दा बारा दी रात हा महीना खुशियां दा बारा दी रात हा महीना खुशियां दा पढ़ बिस्मिल्ला पाक नबी को झोली पाया है जारा दा बाबा धरती ते जा आया है जारा दा बाबा धरती ते जा आया है जारा दा बाबा अर्ज करिया सरकार को जय जय दिठे दिलड़ी विक गई है सिद्दीक अकबर दिठा दिल विक गई फारूक आजम दिठा उस्मान गनी दिठा मौला ए कायनात दिठा तलहा जुबैर दिठा सलेमान दिठा बिलाल दिठा जय जय दिठा दिल विक गया अम्मा हलीमा नबी को दिठे दिल विक गए ते जड़ी गल की है शे सुना लगा आखे हलीमा सईद हुसैन दी क्या बात है हलीमा सईद हुसैन दी क्या बात है आखे हलीमा सईद हुसैन दी क्या बात है लगदा एको रब अकबर ने लगदा एको रब अकबर ने सोना खूब सजाया है नारा दा बाबा धरती ते जा आया है बनाया है जारा दा बाबा धरती ते जा आया है जारा दा बाबा धरती ते जा आया है जारा दा बाबा आए जो कफना दी टुर बजना है अख खोल के दी दो जहान ते कर हिल चार दिया वे जिंदगी दे भावे थुप ते कर या छांत कर ओए रब रिज़्क जो दे दई इकु फखर चु तू महाज शैतान ते करे ओ जे कबर हशर विच
ਕੁਝ ਨਾ ਕੱਢਣੀ ਕੁਝ ਖਰਚ ਨਬੀ ਦੇ ਨਾਂ ਤੇ ਕਰ ਉਹਦੀ ਸ਼ਾਨ ਮੁਤਾਬਕ ਯਾਦ ਮਨਾ ਈ ਜਸ਼ਨ ਮਨਾ ਤੇਰਾ ਮੁੱਲ ਪੋਵੇ ਤੂੰ ਬੇਸ਼ੱਕ ਸਾਲ ਦੇ ਬਾਦ ਮਨਾ ਸਾਡੇ ਨਾਲ ਮਨਾ ਤੇਰੀ ਮਰਜ਼ੀ ਏ ਯਾ ਅੰਜ ਠੀਕ ਏ ਆਜ਼ਾਦ ਮਨਾ ਮਨਸੂਰ ਤੂੰ ਕਹਿ ਦੀ ਗਾਲ ਨਾ ਮਨ ਜੇ ਮੋਮਿਨ ਹੈ ਮਿਲਾਦ ਮਨਾ ਦਾ ਬਾਬਾ ਧਰਤੀ ਤੇ ਜਾਇਆ ਹੈ ਸਾਰਾ ਦਾ ਬਾਬਾ ਗੁਨਾਹਗਾਰ ਹੈ ਸਿਆਹ ਕਰ ਹੈ ਕੋਈ ਅਮਲ ਪੱਲੇ ਕੋਈ ਨਹੀਂ ਇੱਕ ਆਸਰਾ ਹੈ ਕਮਲੀ ਵਾਲੇ ਦਾ ਆਤ ਵਜੋ ਨਾ ਨਮਾਜ਼ਾਂ ਤੇ ਨਾ ਅਜ਼ੇ ਨਾ ਰੋਜ਼ੀਆਂ ਤੇ ਨਾ ਹਜ ਤੇ ਸ਼ੇਰ ਸੁਣਨ ਲਗਾ ਪੂਰੀ ਪੂਰੀ ਤਵਜੋ ਨਮਾਜ਼ ਕਿਹੜੀ ਸ਼ੈਦ ਹੈ ਜ਼ਾਮਿਨ ਹਸ਼ਰ ਦਾ ਸਹੀ ਹਸਨੈਨ ਦਾ ਨਾਨਾ ਹੈ ਜ਼ਾਮਿਨ ਹਸ਼ਰ ਦਾ ਸਹੀ ਹਸਨੈਨ ਦਾ ਨਾਨਾ ਹੈ ਜ਼ਾਮਿਨ ਹਸ਼ਰ ਦਾ ਸਹੀ ਹਸਨੈਨ ਦਾ ਨਾਨਾ ਹੈ ਕਰਮ ਕਰੇ ਸਨ ਜਲਤ ਪੁਜੇ ਸਨ ਕਰਮ ਕਰੇ ਸਨ ਜਲਤ ਪੁਜੇ ਸਨ ਸੇਰਾ ਫਰੀਦ ਸੁਣਾਇਆ ਹੈ ਜ਼ਹਰਾ ਦਾ ਬਾਬਾ ਤਰਕ ਤੇ ਜਾ ਆਇਆ ਹੈ ਜ਼ਹਰਾ ਦਾ ਬਾਬਾ ਨਾਲੇ ਤਕਬੀਰ ਸਲੋ ਸਲੋ ਆਵਾਜ਼ ਰੱਖਣੀ ਹੈ ਤੂੰ ਉੱਚੀ ਸੁਰ ਨਹੀਂ ਰੱਖਣੀ ਐਸਤੇ ਐਸਤੇ ਕਿਉਂਕਿ ਗਰਮੀ ਦਾ ਟਾਈਮ ਹੈ ਨਾ ਤਾਂ ਆਖੋ ਔਖਾ ਤਾਂ ਨਾ ਕਰਾਉਣਾ ਹੈ ਅਸਾਂ ਐਸਤੇ ਐਸਤੇ ਨਾਰਾ ਸੁਣਾਈ ਆਓ ਨਾਰੇ ਤਕਬੀਰ ਵਾਹ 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 ਤੁਸੀਂ ਤਾਂ ਨੌਜਵਾਨ ਬੈਠੇ ਹੋ ਚਲੋ ਪੁੱਠੜੇ ਹੋ ਅੰਨਾ ਬਾਤ ਉਹਨਾਂ ਕੋਈ ਕਈ ਗੱਲ ਨਾ ਆਖੂਆ ਤੁਸੀਂ ਨੌਜਵਾਨ ਹੋ ਜ਼ਿੰਦਾ ਥੀ ਕੇ ਨਾਰਾ ਸੁਣਾਓ ਨਾਰੇ ਤਕਬੀਰ ਨਾਰੇ ਰਿਸਾਲ ਨਾਰੇ ਖਿਲਾਫਤ ਨਾਰੇ ਹੈਦਰੀ ਸ਼ਾਲਾ ਵਸਦੇ ਰਹੋ ਅੱਲਾ ਤਾਕੂ ਹਰ ਮੈਦਾਨ ਵਿੱਚ ਕਾਮਯਾਬੀਆਂ ਤਾਂ ਫਰਮਾਵੇ ਅੱਲਾ ਤਾਕੂ ਵੱਡਾ ਆਲਮ ਬਣਾਵੇ ਆਖੋ ਚ ਆਮੀਨ ਆਓ ਸ਼ੇਰ ਸੁਣਾਵਾਂ ਅੰਮਾ ਹਲੀਮਾ ਦਾ ਸੇਰਾ ਵਤਨ ਤੇ ਚਾ ਗਈ ਸਰਕਾਰ ਕੋ ਵਤਨ ਤੇ ਗਿਣ ਗਈ ਝੋਲੀ ਪਾ ਕੇ ਸਰਕਾਰ ਕੋ ਲੋਰੀਆਂ ਬੈਠੀ ਰਹਿੰਦੀ ਏ ਕਿਵੇਂ ਲੈ ਨਬੀ ਦਾ ਚਿਹਰਾ ਦੇ ਦੀਏ ਕਿਵੇਂ ਲੈ ਟੋਰ ਦੇ ਦੀਏ ਕਿਵੇਂ ਲੈ ਮਾ ਜ਼ਾਗ ਦਾ ਕਜਲਾ ਦੇ ਦੀਏ ਹਲੀਮਾ ਪਾਕ ਜਿਹੜੀ ਗੱਲ ਕਰੇ ਲਈਏ ਆਓ ਡੂ ਸ਼ੇਰ ਸੁਣਾਵਾਂ ਹਾਏ ਆਖੇ ਹਲੀਮਾ ਸੋਹਣਾ ਪਿਆਰਾ ਲੱਗਦਾ ਆਖੇ ਹਲੀਮਾ ਸੋਹਣਾ ਪਿਆਰਾ ਲੱਗਦਾ ਆਖੇ ਹਲੀਮਾ ਸੋਹਣਾ ਪਿਆਰਾ ਲੱਗਦਾ ਸੋਹਣਾ ਪਿਆਰਾ ਲੱਗਦਾ ਹੈ ਆਖੇ ਹਲੀਮਾ ਸੋਹਣਾ ਪਿਆਰਾ ਲੱਗਦਾ ਹੈ ਆਖੇ ਹਲੀਮਾ ਸੋਹਣਾ ਪਿਆਰਾ ਲੱਗਦਾ ਹੈ ਆਖੇ ਹਲੀਮਾ ਸੋਹਣਾ ਪਿਆਰਾ ਲੱਗਦਾ ਹੈ ਏਡਾ ਹਸੀਨ ਸੋਹਣਾ ਮਾਹੇ ਜਬੀਨ ਸੋਹਣਾ ਆਕਾ ਦੇ ਜਲਵੇ ਦੇਖ ਕੇ ਅੰਮਾ ਹਲੀਮਾ ਸੈਣ ਫਰਮਾਵਿਆ ਸ਼ੇਰ ਸੁਣਾਉਣ ਲਗਾ ਏ ਰੱਬ ਨੇ ਕੋ ਨਾਜ਼ਾ ਨਾਲ ਬਣਾਇਆ ਹੈ ਸਾਰਾ ਲੱਗਦਾ
ਸਾਹਿਬ ਦੀ ਵਸਤੀ ਏ ਅੰਮਾ ਹਲੀਮਾ ਨਬੀ ਕੋ ਝੋਲੀ ਪਾ ਕੇ ਲੋਰੀਆਂ ਬੈਠੀ ਦੇਂਦੀ ਏ ਇੱਕ ਤੈਬ ਦੀ ਵਸਤੀ ਏ ਜਿਹਦਾ ਨਾਂ ਖੌਲਾ ਏ ਹਲੀਮਾ ਪਾਕ ਦੇ ਵੇੜੇ ਆਈ ਡੂਬਾਲਾ ਕੁਚਾ ਕੇ ਅਰ ਕਰਦੀ ਏ ਹਲੀਮਾ ਮੈਂ ਮੱਕੇ ਚੋਂ ਡੂਬਾਲ ਘਿਨ ਕੇ ਆਈ ਆ ਇਵੇਂ ਚ ਕਰੂ ਤੂੰ ਗਰੀਬ ਡਾਢੀ ਏ ਇਹ ਵਟਾਉ ਚਾ ਬਾਲ ਇਕ ਦੇ ਬਦਲੇ ਦੂ ਤੇ ਕੁਬਾਲ ਲੈਣੀ ਆ ਇਹ ਤੂੰ ਤੂੰ ਚਗਿੰ ਤੇ ਜਰਾ ਤੂੰ ਚਾਹੀ ਹਿਕ ਮੈਂ ਕੁਛ ਦੇ ਅੰਮਾ ਹਲੀਮਾ ਨੇ ਮੈਂ ਚਿਹਰੇ ਵੱਲ ਲਿਠਾ ਦੇਖ ਕੇ ਫਰਮਾਇਆ ਖੌਲਾ ਕਮਲੀ ਥੀ ਗਈ ਕੀ ਮੈਂ ਦੂ ਕੋ ਹਿਕ ਦੇ ਨਾਲ ਰਲਾਵਾ ਹਲੀਮਾ ਸਾਰੀ ਰਾਤ ਤੇਰੇ ਘਰ ਡੀਵੇ ਬਲਦੇ ਤੂੰ ਤਾਂ ਬੜੀ ਗਰੀਬ ਆਏ ਏਡੀ ਅਮੀਰ ਹੋ ਗਈ ਹੁਣ ਤਾਂ ਬੜੇ ਖਰਚੇ ਕਰਨ ਪਏ ਗਈ ਹਲੀਮਾ ਸਹਿਣ ਫਰਮਾਵੇ ਆਓ ਤੈਬ ਦੇ ਲੋਗੋ ਇਹ ਮੇਰਾ ਕਮਾਲ ਨਹੀਂ ਜਦਾਂ ਦੇ ਸਰਕਾਰ ਮੇਰੇ ਵੇਣੇ ਆਏ ਮੈਂ ਤਾਂ ਡੀਵੇ ਬਾਲਣੇ ਛੋੜ ਦਿੱਤੇ ਅੰਮਾ ਹਲੀਮਾ ਸਹਿਣ ਫਰਮਾਵੇ ਆ ਜਿਹੜੇ ਦੀ ਤੂੰ ਸੋਹਣਾ ਵੇੜੇ ਆਇਆ ਹੈ ਦਿੱਤਾ ਗਿਆ ਤਕਰੀਬਨ ਚਾਰ ਮਿੰਟ ਬਾਕੀ ਹਨ ਤੇ ਵਜੋ ਹੋ ਜਨਾਬ ਤੇ ਇਹਨਾਂ ਚਾਰ ਮਿੰਟਾਂ 'ਚ ਡੂ ਡੂ ਮਿੰਟ ਡੂ ਸ਼ੇਰ ਅੰਮਾ ਦੀ ਸ਼ਾਨ ਦੇ ਕਿਉਂਕਿ ਇੱਕ ਅੰਮਾ ਦੇ ਇਸਾਲੇ ਸਵਾਬ ਦੀ ਮਹਿਫਿਲ ਹੈ ਅੰਮਾ ਦੀ ਸ਼ਾਨ ਦੇ ਅੰਦਰ ਡੂ ਸ਼ੇਰ ਤੇ ਡੂ ਸ਼ੇਰ ਮੌਲਾ ਦੀ ਸ਼ਾਨ ਦੇ ਅੰਦਰ ਠੀਕ ਹੈ ਜਨਾਬ ਮੁਹੱਬਤ ਨਾਲ ਦਰੁਦ ਪਾਕ ਪੜੋ ਚਾ ਬਾਬਾ ਜੀ ਬੋਲੋ ਹਾਏ ਆ ਕਿਵੇਂ ਯਾਰ ਭੁਲਾਵਾ ਮਾਵਾ ਭੁੱਲਦੀਆਂ ਨਹੀਂ ਦੇਂਦੀਆਂ ਰੋਜ਼ ਦੁਹਾਵਾ ਮਾਵਾ ਭੁੱਲਦੀਆਂ ਨੇ ਦੇਂਦੀਆਂ ਰੋਜ਼ ਦੁਹਾਵਾ ਮਾਵਾ ਭੁੱਲਦੀਆਂ ਨੇ ਦੇਂਦੀਆਂ ਰੋਜ਼ ਦੁਹਾਵਾ ਮਾਵਾ ਭੁੱਲਦੀਆਂ ਨੇ ਕਿਵੇਂ ਯਾਰ ਭੁਲਾਵਾ ਮਾਵਾ ਭੁੱਲਦੀਆਂ ਨੇ ਦੇਂਦੀਆਂ ਰੋਜ਼ ਦੁਹਾਵਾ ਮਾਵਾ ਭੁੱਲਦੀਆਂ ਨੇ ਦੇਂਦੀਆਂ ਰੋਜ਼ ਦੁਹਾਵਾ ਮਾਵਾ ਭੁੱਲਦੀਆਂ ਨੇ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਬੇ ਕਦਰੇ ਕਿਆ ਜਾਣ ਲਈ ਅਜ਼ਮਤ ਮਾਵਾ ਕਦਰੇ ਕਿਆ ਜਾਣ ਲੈ ਅਜ਼ਮਤ ਮਾਵਾ ਦੇ ਬੇ ਕਦਰੇ ਕਿਆ ਜਾਣ ਲੈ ਅਜ਼ਮਤ ਮਾਵਾ ਦੇ ਬੇ ਕਦਰੇ ਕਿਆ ਜਾਣ ਲੈ ਅਜ਼ਮਤ ਮਾਵਾ ਦੇ ਜਨਤੀ ਯਾਰ ਹਵਾਵਾ ਮਾਵਾ ਭੁੱਲਦੀਆਂ ਨੇ ਜਨਤੀ ਯਾਰ ਹਵਾਵਾ ਮਾਵਾ ਭੁੱਲਦੀਆਂ ਨੇ ਦੇਦੀਆਂ ਰੋਜ਼ ਦੁਹਾਵਾ ਰੋਜ਼ ਦੁਹਾਵਾ ਭੁੱਲਦੀਆਂ ਨੇ ਦੇਂਦੀਆਂ ਰੋਜ਼ ਦੁਹਾਵਾ ਮਾਵਾ ਭੁੱਲਦੀਆਂ ਨੇ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਅੱਲਾਹੂ ਅੱਲਾਹੂ ਅੱਲਾਹ ਅੱਲਾਹੂ ਅੱਲਾਹ ਮਾਦੀ ਯਾਰ ਤੂੰ
ਯਾਰ ਤੂੰ ਆਵੇ ਸਦਕੇ ਰੰਗ ਲੱਗਦੇ ਹੋ ਗਿਆ ਸਰ ਦੀਆਂ ਛਾਵਾਂ ਮਾਵਾਂ ਭੁੱਲਦੀਆਂ ਹੋ ਗਿਆ ਸਰ ਦੀਆਂ ਛਾਵਾਂ ਮਾਵਾਂ ਭੁੱਲਦੀਆਂ ਦੇ ਦਿਆ ਰੋਜ਼ ਦੁਆਵਾਂ ਮਾਵਾਂ ਭੁੱਲਦੀਆਂ ਨੇ ਪੀਰ ਫਰੀਦ ਦੇ ਸੌਂਗ ਤੇ ਚੜ ਕੇ ਦਸਿਆ ਪੀਰ ਫਰੀਦ ਦੇ ਸਾਂਗ ਤੇ ਚੜ ਕੇ ਦਸੀ ਆਏ ਪੀਰ ਫਰੀਦ ਦੇ ਸਾਂਗ ਤੇ ਚੜ ਕੇ ਦਸੀ ਆਏ ਪੀਰ ਫਰੀਦ ਦੇ ਸਾਂਗ ਤੇ ਚੜ ਕੇ ਦਸੀ ਆਏ ਜਿਤਨਾ ਸ਼ਾਨ ਸੁਣਾਵਾ ਮਾਵਾ ਭੁੱਲਦੀਆਂ ਨੇ ਜਿਤਨਾ ਸ਼ਾਨ ਸੁਣਾਵਾ ਮਾਵਾ ਭੁੱਲਦੀਆਂ ਨੇ ਦੇਂਦੀਆਂ ਰੋਜ਼ ਦੁਆਵਾਂ ਦੁਆਵਾਂ ਭੁੱਲਦੀਆਂ ਨਹੀਂ ਦੇਂਦੀਆਂ ਰੋਜ਼ ਦੁਆਵਾਂ ਭੁੱਲਦੀਆਂ ਨਹੀਂ ਅੱਲਾਹੁ ਅੱਲਾਹੁ ਅੱਲਾ ਅੱਲਾਹੁ ਅੱਲਾ ਦੋ ਸ਼ੇਰ ਕਾਇਨਾਤ ਦੇ ਇਮਾਮ ਦੀ ਸ਼ਾਨ ਦੇ ਅੰਦਰ ਨਾਰੇ ਤਕਬੀਰ ਨਾਰੇ ਰਿਸਾਲਤ ਨਾਰੇ ਖਿਲਾਫਤ ਨਾਰੇ ਹੈਦਰੀ ਸ਼ਾਲਾ ਵੱਜਦੇ ਰਹੋ ਦਰੂਦ ਪਾਕ ਕਰੋ ਚਾਹ ਹਜ਼ੂਰ ਦੀ ਜ਼ਾਤ ਤੇ ਮੌਲਾਏ ਕਾਇਨਾਤ ਬਾਬਾ ਹਸਨੈਨ ਦਾ ਕਿਤਨੀ ਸ਼ਾਨ ਵਾਲਾ ਹੈ ਕਿਤਨੀ ਇੱਜ਼ਤ ਵਾਲਾ ਕਿਤਨੀ ਅਜ਼ਮਤ ਵਾਲਾ ਓ ਮਿਕਸ ਸੇਰਾ ਸੁਣਾਵਾਂ ਚਾ ਸ਼ਾਨ ਅਲੀ ਵੀ ਚਾ ਵਜੇ ਦੂ ਲਾਲਾ ਦਾ ਜ਼ਿਕਰ ਵੀ ਚਾ ਵਜੇ ਪਾਕ ਮੁਹੰਮਦ ਦਾ ਜ਼ਿਕਰ ਵੀ ਚਾ ਵਜੇ ਅਲੀ ਦਾ ਜ਼ਿਕਰ ਵੀ ਚਾ ਵਜੇ ਠੀਕ ਹੈ ਜਨਾ ਫਿਰ ਦੂ ਸ਼ੇਰ ਸ਼ਾਲਾ ਵਸਦੇ ਰਹੋ ਆਏ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਤਵਜੋ ਅਗਲੀ ਗੱਲ ਤੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਮੁਹੰਮਦ ਮੁਸਤਫਾ ਹੈ ਦਰ ਮੁਹੰਮਦ ਮੁਸਤਫਾ ਹੈ ਦਰ ਖੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਸਾਰੀ ਦੁਨੀਆ ਤੋਂ ਰੁਤਬਾ ਹੈ ਜੁਦਾ ਜ਼ਹਰਾ ਦੇ ਲਾਲਾਂ ਦਾ ਏ ਮਾਲਕ ਹੋ ਕੌਸਰ ਦੇ ਜੰਨਤ ਵੀ ਇਨਾ ਦੀਏ ਤਵਜੋ ਚੁੱਪ ਕੀਤੀ ਬੈਠੇ ਹੋ ਜਿਨ੍ਹਾਂ ਦੇ ਜ਼ਿਕਰ ਤੇ ਚੁੱਪ ਕੀਤੀ ਬੈਠੇ ਹੋ ਜੰਨਤ ਇਹਨਾਂ ਦੇਵਣੀ ਹੈ ਆਖੀ ਕਿਆ ਚ ਸੁਭਾਨ ਅੱਲਾਹ